ਸਨੋ ਸਟਾਰਮ 'ਤੇ ਤੁਹਾਨੂੰ ਅਪਡੇਟ ਦੇ ਦਈਏ ਜੀ। ਸਨੋ ਕਾਫੀ ਪੈ ਗਈ ਹੈ ਅਤੇ ਮੈਨੂੰ ਲੱਗਦਾ 12 ਇੰਚ ਤੱਕ ਤਾਂ ਸਨੋ ਪੈ ਚੁੱਕੀ ਹੈ ਅਤੇ ਹੋਰ 2-4 ਇੰਚ ਹੋਰ ਪੈ ਜਾਣੀ ਆ। 14-15 ਇੰਚ 21-22 ਤਾਂ ਨਹੀਂ, ਪਰ 15 ਹੁਣ ਤਾਂ ਸਲੀਟ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਟੇਬਲ ਦੇ ਉੱਤੇ। ਲਓ ਜੀ, ਇਹ ਬੜੇ ਨੇ ਹਾਲਾਤ। ਅਤੇ ਟਰੈਵਲ ਤਾਂ ਨਾ ਹੀ ਕਰੋ ਮੇਰੇ ਹਿਸਾਬ ਨਾਲ ਰੋਡ 'ਤੇ ਜਾਣ ਵਾਸਤੇ। ਗੱਡੀ ਤੁਹਾਡੀ ਫਸ ਜਾਣੀ ਜੇ 4x4 ਨਹੀਂ ਹੈਗੀ ਅਤੇ ਜੇ ਸਨੋ ਟਾਇਰ ਨਹੀਂ ਪਾਏ ਹੈਗੇ।